ਹੈਲੋ ਕਿਵੇਂ ਹੋ ਗਾਇਜ਼, ਯਾਰ? ਆ ਵੇਖੋ ਠੀਕ ਠੀਕ ਚੜੀਲ ਠੀਕ ਹੈ ਸਾਡੀ ਜੀ। ਆਉਂਦੀਆਂ ਹੀ, ਸਰ ਆਪਣੀ ਜਿਪਸੀ ਵਾਲੇ ਨਾਲ ਜੀ ਨੂੰ ਮੋਬਾਈਲ ਕਰਾ ਤੇ ਨਾਲ ਦਿਓ, ਰੋਟੀ ਠੀਕ ਕਰਾ ਦਈਏ ਮੈਂ, ਠੀਕ ਹੈ? ਕਿਉਂਕਿ ਮੋਬਾਈਲ ਟ੍ਰੇਨ ਤੇ ਤੁਹਾਡਾ ਰੋਟੀ ਟ੍ਰੇਨ ਚੱਲਦੀ ਹੋਈ ਜਾਂਦੀ। ਤੁਸੀਂ ਆਪ ਦੇਖ ਸਕਦੇ ਹੋ ਸਾਈਡ ਨਜ਼ਰ, ਕੋਈ ਤੁਹਾਨੂੰ ਕੱਪੜੇ ਲੀਕ ਆ, ਸਾਡਾ ਸੋਹਣਾ ਜਿਹਾ ਓਲਡ ਟਾਈਮ ਕੇ ਲਈ ਮੈਨੂੰ ਯੂਜ਼ ਕਪੜੇ ਚੇਂਜ ਕਰਦਾ ਆ, ਕਪੜੇ ਚੇਂਜ ਕਰਦਾ ਆ। ਮੈਨੂੰ ਉਸ ਤੋਂ ਪਹਿਲੇ ਅਜੀਬ ਸਾ ਲੱਗ ਰਿਹਾ ਸੀ ਯਾਰ ਖੁਦ ਕੋ ਨਾ, ਕਿਉਂਕਿ ਯਹਾਂ ਪੇ ਮੈਨੇ ਬਲੈਕ ਟੇਪਿੰਗ ਲਗਾ ਦਿਆ, ਇਸ ਸੇ ਬੜੀ ਲੱਗਤੀ ਹੈ। ਬਾਕੀ ਕੰਮ ਕਰਤੇ ਯਹਾਂ ਸੇ ਨਿਕਲਨੇ ਵਾਲਾ ਮੈਂ ਘਰ ਕੋ, ਠੀਕ ਹੈ? ਕਾਮ ਥਾ ਥੋੜਾ ਸਾ ਕੁਛ ਸਮਾਨ ਵੀ ਲੈਨੇ ਕੋ ਸਾ, ਵੋ ਮੈਨੇ ਲੈ ਲਿਆ, ਠੀਕ ਹੈ? ਤੋ ਇਸਕੇ ਬਾਅਦ ਨਿਕਲਤੇ ਘਰ ਕੋ। ਬਨਾ ਲਈ ਮੇਰਾ ਪੈਟਰੋਲ ਕੀ ਕਮੀ ਫਿਰ ਸੇ ਹੋ ਗਈ ਹੈ, ਪੈਟਰੋਲ ਕਹੀਂ ਪੇ ਵੀ ਨਹੀਂ ਮਿਲ ਰਿਹਾ, ਬਸ ਇਸ ਚੌਕ ਮੇ ਮੈਨੇ ਪਤਾ ਕਰ ਲਿਆ, ਠੀਕ ਹੈ? ਯਹਾਂ ਪੇ ਮਾਰਕੀਟ ਮਾਲ ਰੋਡ ਕੇ ਪਾਸ ਆ ਗਏ ਤੇ ਯਹਾਂ ਵੀ ਪਤਾ ਕਰ ਲਿਆ। ਬਾ ਕਰਿਓ, ਆ ਵੇਖੋ ਬਾਵਾ ਮੇਰੇ ਤੋਂ ਸਹੀ ਕਰਾਉਂਦਾ ਆ ਗੁੱਗੂ ਜਿਹਾ। ਇਹ ਛੋਟੇ ਛੋਟੇ ਬੱਚਿਆਂ ਦੇ ਚੈਨਲ ਨੂੰ ਫੋਲੋ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ। ਆਉਂਦਿਆਂ ਸਰ ਕੋਈ ਕੰਮ ਨਹੀਂ, ਪਹਿਲਾਂ ਮੋਬਾਈਲ ਨਾਲ ਰੋਟੀ। ਸਭ ਤੋਂ ਜ਼ਿਆਦਾ ਇਹ ਮੋਬਾਈਲ ਵੇਖਦਾ, ਹਜੇ ਆਖਦਾ ਮੈਂ ਕਿਹੜਾ ਮੋਬਾਈਲ ਵੇਖਣ ਦਿਆਂ। ਸ਼ਰਾਰਤਾਂ ਕਰਦਾ ਆ, ਅੱਜ ਇਹਨੂੰ ਖਾਂਸੀ ਵੀ ਆ ਰਹੀ ਹੈ, ਸਵੇਰੇ ਇਹਨੂੰ ਫੀਵਰ ਵੀ ਸੀ। ਡੌਗੀ ਸਾਡਾ ਸੁੱਤਾ ਆ, ਆ ਵੇਖੋ ਡੌਗ ਨਾਲ ਖੇਡਦਾ ਆ। ਇੱਧਰ ਵੇਖੋ, ਇੱਧਰ ਵੇਖੋ, ਨਾਲ ਡੌਗ ਨਾਲ ਖੇਡਦਾ ਆ, ਨਾਲ ਫੁੱਟਬਾਲ ਨਾਲ ਖੇਡਦਾ ਆ। ਆਹ ਦੇਖੋ ਦੋਵੇਂ ਬੱਚੇ ਸ਼ੈਤਾਨੀਆਂ ਕਰਦੇ ਹੋਏ। ਇੱਧਰ ਵੇਖੋ, ਤਿੰਨ ਬੱਚੇ ਤਿੰਨੇ ਤੰਗ ਕਰਦੇ ਆ। ਇਹ ਵੀ ਸਾਡਾ ਬੱਚਾ ਹੈ, ਨਾਲ ਆ ਦੋਵੇਂ ਬੱਚੇ, ਇਹ ਵੀ ਤੰਗ ਕਰਦੇ ਆ। ਚੀਜ਼ ਲਈ ਲੜਦਾ ਆ। ਆ ਵੇਖੋ, ਦੋਵੇਂ ਚੋਰ ਰਲ ਕੇ ਚੀਜ਼ੀਆਂ ਖਾਂਦੇ ਹੋਏ। ਆ ਦੋ ਚੋਰ ਰਲ ਕੇ ਚੀਜ਼ੀਆਂ ਖਾਂਦੇ ਹੋਏ। ਰੌਕੀ, ਰੌਕੀ, ਇਹ ਸਾਡਾ ਪਿਆਰਾ ਜਿਹਾ ਡੌਗੀ। ਔਰ ਲੁਕੀ ਹੋਈ, ਉਹ ਤੀਜਾ ਬੱਚਾ ਲੱਭਦਾ ਆ, ਅੰਦਰ ਆ ਰਿਹਾ। ਆਹ ਦੇਖੋ, ਲੁਕਣ ਮੀਚੀ ਖੇਡਦੇ ਹੋਏ। ਅਸੀਂ ਨਵੇਂ ਨਵੇਂ ਬਲੌਗ ਸਟਾਰਟ ਕਰ ਰਹੇ ਹਾਂ, ਸਾਨੂੰ ਅਜੇ ਬਲੌਗਿੰਗ ਕਰਨੀ ਨਹੀਂ ਆਉਂਦੀ ਪ੍ਰੋਪਰਲੀ। ਉਹ ਲੱਭਦਾ ਆ ਨਿਮਰਤ ਨੂੰ,
ਉਹ ਵੇਖੋ ਉਹ ਵੀ ਖੇਡਣ ਲਈ ਲੱਭਦਾ ਆ ਆ ਵੇਖੋ ਬਦਮਾਸ਼ ਬੱਚੇ ਬਲਾਚ ਚੋਣ ਨੀ ਕੱਢਿਆ ਕਿਸੇ ਨੇ ਵੀ ਦੋਵੇਂ ਭੈਣ ਭਰਾ ਲੜਦੇ ਹੋਏ ਇੱਕ ਦੂਜੇ ਨਾਲ ਆ ਵੇਖੋ ਚੜੇਲ ਆਈ ਹੋਈ ਕਮਰੇ ਚ Thank you.